पानी दी टैंकी ते चढ़ के पिट पिट स्यापा करती नजर आ रही ए बेबे। ए बेबे किसे होर दा नहीं बल्कि वड्डे वड्डे अफसरां दा स्यापा कर रही है। इन्नी उच्ची टैंकी ते बड़ी ही मुश्किल नाल चढ़ी होनी है इस उमरे। बेबे दा कहना है कि जिन्नी देर इस नूं इंसाफ नहीं मिल जांदा ए टैंकी तो नहीं उतरेगी। दूजे पासे एक टोपे दे नेड़े बुरे हालातां च एक घर। इस घर दीआं कंधां छत्तां इत्थों तक के फर्श ते वी त्रेड़ां आईआं होईआं ने। घर दी छत नूं आसरा दे के खड़ा कीता होया। हैरानगी दी गल ए है कि इस घर च तीन बजुर्ग रह रहे ने, जिस च 25 साल दा एक साबका फौजी ते दो बजुर्ग औरतां ने। ए दृश्य ने जिला संगरूर दे अधीन पैंदे धूरी नेड़ले एक पिंड कनौरी कलां दा। आखिर यह सारा मामला है कि इस सारे मामले बारे टैंकी ते चढ़ी बेबे सुरिंदर कौर ते पिंड वासियां ने प्रशासन ते पिंड दी पंचायत ते जो दोष लाए ने उस नूं सुन के तुसी भी हैरान रह जाओगे। मेरी बेटा 70 साल उम्र हो गई, मैं इस कारण चढ़ी हाँ। मेरा घर दे मगर टोबा है, इन्होंने टोभा दो हिस्से चढ़ के तीजा हिस्सा साडे वल पट्टिया, 40-50 फुट पट्टता। मेरे घर दियाँ जड़ां हिला के मेरा घर सारा पाड़ता इन्होंने सरपंच मैंबरां ने। मैं एक साल हो गई इन्हों को फिरदी ने, मेरा घर पाड़ता भी तुसी इन्ना डूंगा पट्टता भी इन्होंने एक नहीं सुनाई करी। जे भी सी चलती थी असी बड़े पिट्टे, बड़ा ही रौला पाया, किसी ने कोई सुना नहीं कती, सगो चंबल चंबल चंगा मार मार इन्होंने पट्टिया। इन्हां ने कानून दे मुताबक ये टोबे की जाँच होनी चाहिए, जाँच तो वध हो गया पट्टता, तुसी जाँच करके देखो, इन्हां ने सख्त कार्रवाई होनी चाहिए। इन्हां ते साडा देखो 40 लाख रुपया लग्या, 40 लाख देखो असी कित्थों लावेंगे, असी जमीन बेच बेच के घर पाया। मेरे घर वाला फौज च 22 साल सर्विस करके आया, 85 साल की उम्र ओदी होगी, 70 साल की उम्र मेरी होगी। एक मेरा बेटा पुलिस महकमे च थी, 25 साल सर्विस की, एक्सीडेंट हो गया। एक्सीडेंट होन कारण मेरा बेटा 2 साल हो गए, ओदी डैथ होगी। मैं हुण बहुत रोंदी कलौनी है, अजे मेरा दुख तो मेरे बेटे का ही नहीं थोड़ा होया। ये पिंड वाला ने, ये पंचायत वाला ने मैं बड़ी तपाती, क्यों छे मेरे कोले पैसा नहीं रहा, मेरे कोले कोई बंदा नहीं रहा। साडे जिन्ने जिन्ने का नुकसान हो चार करना, साडा वध हो गया, साडा बहुते ज़्यादा बरेती कड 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 इन्हां ने बरेती बेचती, बरेती तो साडा कड़ा छड़ता, वह बरेती दे छल्ला बज बज के बरेती निकल निकल के साडी धरती बह गई। तुसी कदों दे चढ़े होए टंकी ते? मैं कल 3 बजे दी चढ़ी हाँ। कोई आया थोड़ू लाहौण वास्ते इत्थे? किसी ने आके कहा? आया थी कल, तहसीलदार भी आया थी, पुलिस वाले भी आए थी। जिन्ने चिर मेरी मंग नहीं पूरी होंगी, जिन्ने चिर मेरी मुआवजा नहीं मिलता, जिन्ने चिर मेरे मगर टोभा बंद नहीं होंगे मेरा तीजा हिस्सा, उन्ने चिर मेरी कोई मंग नहीं है। जे पट्टना सरपंच ने बचालो पट्टदा, कोई डूंगे बचालो पट के खूह बनाउंदे ने, डूंगे टोए बचाले करदे ने, इन्हें साडा हिस्सा क्यों फटिया, ये मैं पुछना चाहनी है। और डूंगा टोभा करन करके इन्हां दा घर सारा डिगण दे इकदार ते आ, उहदे करके इन्हां नूं टैंकी ते चढ़ना पिया। किन्ने दिन हो गए इन्हां नूं सारे अफसरां कोल भी फिरे, पंचायत कोल भी फिरले, पर इन्हां दी कोई सुनवाई नहीं हुई। तुसीं देखो भी एडा कदम कोई किसी गल नाल ही चकदा हुंदा, सानूं कहिंदा साडी मां देखणी कोई ਉਹ ਲੱਗ ਰਹੀ ਆ। ਸਾਡਾ ਵੀ ਦਿਲ ਪੁੱਛਿਆ ਚਾਹੀਦਾ ਜਾਂ ਉਹਦਾ ਦਿਲ ਪੁੱਛਿਆ ਚਾਹੀਦਾ, ਸ਼ੂਗਰ ਦੀ ਮਰੀਜ਼ ਆ ਉਹ। ਘਰ 'ਚ ਇਹ 3 ਜਣੇ ਨੇ, ਬਿਰਧ ਬੰਦੇ ਨੇਗੇ, ਮੇਰੀ ਮਾਂ, ਮੇਰਾ ਬਾਪ ਅਤੇ ਮੇਰੀ ਭੂਆ। ਉਹਦੇ ਗਾਹਾਂ ਕੋਈ ਔਲਾਦ ਨਹੀਂ ਹੈਗੀ, ਉਹ ਇਹਨਾਂ ਕੋਲ ਹੀ ਰਹਿੰਦੀ ਆ। ਤੁਸੀਂ ਆਪ ਜਾ ਕੇ ਮੌਕਾ ਦੇਖ ਸਕਦੇ ਹੋ, ਘਰ ਵੀ ਦੇਖ ਸਕਦੇ ਹੋ ਕਿਵੇਂ ਡਿੱਗਿਆ ਹੋਇਆ, ਕੀ ਕੁਛ ਹੋ ਰਿਹਾ, ਕਿੰਨੀਆਂ ਤੇੜਾਂ ਆ ਰਹੀਆਂ ਨੇ ਉਹਦੇ 'ਚ। ਸਾਡੀ ਮੰਗ ਹੈ ਵੀ ਸਾਡਾ ਘਰ ਦਾ ਸੁਧਾਰ ਕੀਤਾ ਜਾਵੇ, ਜਾਇਜ਼ ਆ ਸਾਡਾ ਘਰ ਪਹਿਲਾਂ ਤੋਂ ਉਹ ਜਿਹਾ ਬਣਾ ਕੇ ਦਿੱਤਾ ਜਾਵੇ, ਅਤੇ ਉਹ ਟੋਬੇ ਦਾ ਦੇਖੋ ਕੀ ਹੱਲ ਹੋਣਾ ਚਾਹੀਦਾ ਗਾ। ਇਸ ਪਿੰਡ ਦੀ ਇੱਕ ਹੋਰ ਬਜ਼ੁਰਗ ਬੇਬੇ ਜਿਸ ਕੋਲ ਬੋਲਿਆ ਵੀ ਔਖਾ ਜਾ ਰਿਹਾ ਸੀ, ਦਾ ਕਹਿਣਾ ਹੈ ਕਿ ਟੋਭਾ ਪੱਟਣ ਦੇ ਕਾਰਨ ਉਸਦਾ ਘਰ ਢਹਿ ਗਿਆ, ਜਿਸ ਕਰਕੇ ਉਹ ਇੱਕ ਡੇਰੇ 'ਚ ਰਹਿ ਰਹੀ ਹੈ ਅਤੇ ਬਾਕੀ ਦਾ ਪਰਿਵਾਰ ਕਿਰਾਏ 'ਤੇ ਰਹਿਣ ਨੂੰ ਮਜਬੂਰ ਹੈ। ਤੁਸੀਂ ਡੇਰੇ 'ਚ ਕਿਉਂ ਰਹਿਣ ਲੱਗੇ ਹੋ? ਸਾਡਾ ਘਰ ਢਹਿ ਗਿਆ, ਢਾਤਾ ਇਹਨਾਂ ਨੇ ਟੋਭਾ ਪੱਟਣ ਵਾਲਿਆਂ ਨੇ, ਕੁਛ ਮੀਂਹ ਨੇ ਢਾਤਾ। ਮੈਂ ਡੇਰੇ 'ਚ ਬੈਠੀ ਹਾਂ, ਜਵਾਕ ਮੇਰੇ ਕਿਰਾਏ 'ਤੇ ਰੋਂਦੇ ਨੇ।
ਟੋਬਾ ਕਿਵੇਂ ਪੱਟਿਆ, ਕਾਹਦੇ ਲਈ ਪੱਟਿਆ ਗਿਆ ਸੀ? ਕਹਿੰਦੇ ਕਿ ਅਸੀਂ ਡੂੰਘਾ ਕਰਨਾ। ਅੱਛਾ, ਹੁਣ ਤੁਹਾਡਾ ਚੰਗਾ ਭਲਾ ਘਰ ਸੀ ਬੰਜਰ ਬਣਿਆ ਪਿਆ। ਹਾਂ ਫਿਰ ਢਹਿ ਗਿਆ, ਹੁਣ ਜਦੋਂ ਪਾਣੀ ਪਾਤਾ ਵਿੱਚ। ਕਿਸੇ ਨੂੰ ਕਿਹਾ ਨਹੀਂ ਜਾ ਕੇ ਪੰਚਾਇਤ ਨੂੰ ਜਾ ਕੇ? ਪੰਚਾਇਤ ਤਾਂ ਕਹਿੰਦੇ ਨੂੰ ਹੀ ਵਾਗੇ ਜਾਣ ਕੇ ਵਾਗੇ। ਅੱਛਾ, ਪੰਚਾਇਤ ਸਮਝ ਸਾਨੂੰ ਇਹ ਕਹਿੰਦੇ ਨੇ ਵੀ ਤਮਾਸ਼ਾ ਦੇਖਦੇ ਨੇ, ਆਹ ਤੁਹਾਡੇ ਸਾਹਮਣੇ ਹੋ ਸਾਰਾ ਕੁਛ, ਤੁਸੀਂ ਇੰਨੇ ਉਹ ਕਰ ਸਕਦੇ ਹੋ ਸਾਡੇ ਤਾਂ ਗਰੀਬਾਂ ਦਾ? ਮੈਂ ਤਾਂ ਤੇਰੇ ਸਾਹਮਣੇ ਉਹ ਡੇਰੇ ਆਈਆਂ, ਤੈਨੂੰ ਆਹ ਘਰ ਦਿੰਦਾ ਹੀ ਹੈ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਡੇਰੇ 'ਚ ਰਹਿੰਦੇ ਨੂੰ? ਡੇਰੇ ਜਿੱਦਾਂ ਦਾ ਘਰ ਤਾਂ ਸਾਲ ਬਾਅਦ ਹੋਣ ਵਾਲਾ ਟੋਬੇ ਪੱਟਿਆਂ ਨੂੰ। ਕਿਸੇ ਹੋਰ ਪਾਸੇ ਕਿਤੇ ਅਫਸਰ ਨੂੰ ਮਿਲੇ ਹੋਵੋਗੇ, ਡੀ ਸੀ ਨੂੰ ਮੰਗ ਪੱਤਰ ਦਿੱਤਾ ਹੋਵੇ ਕਿਸੇ ਨੂੰ? ਮੈਂ ਹੋਰ ਕਿਸੇ ਨੂੰ ਨਹੀਂ ਮਿਲੀ ਵੀਰਾ, ਕਾਗਜ਼ ਦਿੱਤਾ ਹੋਇਆ ਜ਼ਰੂਰ, ਨਵੇਂ ਤੋਂ ਤੁਰਿਆ ਜਾਂਦਾ, ਮੇਰੇ ਤਾਂ ਲਵੇ ਲਾਉਣੇ ਦੀ ਪੁੱਤ ਧੀਆਂ ਨੇ, ਮੈਂ ਝੂਠ ਨਹੀਂ ਬੋਲਦੀ। ਟੋਬੇ ਨਾਲ ਕਿੰਨੇ ਘਰ ਉਹ ਲਕਤ ਹੋ ਗਏ ਨੇ ਇਸ ਤਰ੍ਹਾਂ? ਹੈਂ, ਟੋਬੇ ਨਾਲ ਜਿਹੜਾ ਟੋਬਾ ਪੱਟਿਆ ਗਿਆ ਕਿੰਨੇ ਘਰਾਂ ਨੂੰ ਨੁਕਸਾਨ ਪਹੁੰਚਿਆ ਹੋਇਆ? ਆਹ ਦੇ ਲਵਾ ਲਾਉਣਾ ਸਾਰੇ ਹੀ ਨੁਕਸਾਨ ਵਾਲਾ ਹੀ ਹੈ, ਸਾਰੇ ਘਰ ਇਹਨਾਂ ਦੇ ਨੇ ਜਿਹੜੇ ਸਾਡੇ ਲਵੇ ਦੇ ਨੇ। ਦੂਜੇ ਪਾਸੇ ਪੰਚਾਇਤ ਮੈਂਬਰ ਦਾ ਕਹਿਣਾ ਹੈ ਕਿ ਇਹ ਟੋਆ ਪੰਚਾਇਤ ਨੇ ਨਹੀਂ ਬਲਕਿ ਪਿੰਡ ਵਾਸੀਆਂ ਦੀ ਸ਼ਿਕਾਇਤ ਤੇ ਪੱਟਿਆ ਗਿਆ ਸੀ ਤਾਂ ਜੋ ਮੀਂਹ ਦਾ ਪਾਣੀ ਉਹਨਾਂ ਦੇ ਘਰਾਂ 'ਚ ਨਾ ਜਾ ਸਕੇ। ਉਹਨਾਂ ਇਸ ਦੋਸ਼ਾਂ ਨੂੰ ਸਿਰੇ ਤੋਂ ਹੀ ਨਕਾਰ ਦਿੱਤਾ। ਵੀਰੀ, ਜਿਹੜਾ ਇਹ ਟੋਆ ਪੱਟਿਆ ਕਹਿੰਦੇ ਆ ਜਾਂ ਟੋਬੇ ਦੀ ਸਫਾਈ ਦਾ ਕੰਮ ਹੋਇਆ ਗਾ, ਇਹ ਪੰਚਾਇਤ ਦਾ ਨਹੀਂ ਕਰਵਾਇਆ ਹੋਇਆ, ਇਹ ਪਿੰਡ ਵਾਸੀਆਂ ਦੀ ਇੱਕ ਸ਼ਿਕਾਇਤ ਸੀਗੀ। ਪਿੰਡ ਵਾਸੀ ਇਹ ਕਹਿੰਦੇ ਜਦ ਪੰਚਾਇਤ ਬਣੀਆ ਵੀ ਮੀਂਹ ਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਚਲਿਆ ਜਾਂਦਾ, ਇਹਨਾਂ ਦਾ ਘਰ ਵੀ ਹੋਰ ਵੀ ਘਰ ਇਹ ਸਾਰੇ ਪਾਣੀ ਦੇ ਵਿੱਚ ਘੇਰੇ ਜਾਂਦੇ ਤੇ, ਇਹਨਾਂ ਦੀ ਇਹ ਮੰਗ ਤੀ ਸਾਰੇ ਲੋਕਾਂ ਦੀ ਜਿਨ੍ਹਾਂ ਦਾ ਉਸ ਜਗ੍ਹਾ 'ਤੇ ਘਰ ਨੇ, ਵੀ ਇਹ ਟੋਬਿਆਂ ਦਾ ਕੋਈ ਕੰਮ ਕੀਤਾ ਜਾਵੇ। ਅਤੇ ਪਿੰਡ ਵਾਸੀਆਂ ਨੇ ਪੈਸੇ ਇਕੱਠੇ ਕਰਕੇ ਅਤੇ ਇਹਦੀ ਸਫਾਈ ਕੀਤੀ ਆ, ਅਤੇ ਉਸ ਤੋਂ ਬਾਅਦ ਇੱਕ ਪਾਈਪ ਲਾਈਨ ਉਹ ਗਰਾਂਡ ਦੇ ਵਿੱਚੋਂ ਪਈ ਆ, ਜੋ ਪਾਣੀ ਇਹਦਾ ਬਾਹਰ ਨਿਕਲਦਾ ਕੀਤਾ ਗਿਆ, ਅਤੇ ਜੋ ਵੀ ਇਹਤੇ ਪੈਸਾ ਲੱਗਿਆ ਇਹ ਪੰਚਾਇਤ ਦਾ ਨਹੀਂ, ਇਹ ਪਿੰਡ ਵਾਸੀਆਂ ਨੇ ਇਕੱਠੇ ਕਰਕੇ ਆਪ ਲਾਇਆ, ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਟੋਬੇ ਦਾ ਕੋਈ ਕੰਮ ਹੋਇਆ ਇਹਦੇ ਨਾਲ ਹੋਇਆ। ਬਾਕੀ ਜਿਹੜਾ ਇਲਜ਼ਾਮ ਲਾਉਂਦੇ ਆ ਵੀ ਇਹ ਤਰੇੜਾਂ ਇਹਦੇ ਨਾਲ ਆਈਆਂ ਨੇ, ਉਸ ਤੋਂ ਪਹਿਲਾਂ ਜਿਹੜੀ ਪਹਿਲੀ ਪੰਚਾਇਤ ਦੀ ਉਹਦੇ ਵਿੱਚ ਇਹ ਘਰ ਕਹਿੰਦੇ ਹੁੰਦੇ ਤੇ, ਉੱਥੇ ਇੱਕ ਖੂਹੀ ਬਣੀ ਹੋਈ ਹੈਗੀ ਵੀ ਇਹ ਖੂਹੀ ਦੇ ਵਿੱਚ ਪਾਣੀ ਪੈਂਦਾ ਮੀਂਹ ਦਾ, ਵੀ ਇਹ ਸਾਡੇ ਘਰਾਂ ਦੇ ਵਿੱਚ ਆਉਂਦਾ, ਉਹਦੇ ਨਾਲ ਸਾਡੇ ਘਰਾਂ ਨੂੰ ਤਰੇੜਾਂ ਆਈਆਂ ਹੋਈਆਂ ਨੇ। ਬਾਕੀ ਉਸ ਤੋਂ ਇੱਕ ਇਹਨਾਂ ਦੀ ਨੂੰਹ ਨੇ ਵੀ ਸਟੇਟਮੈਂਟ ਦਿੱਤੀ ਆ ਵੀ 2.5 ਸਾਲ ਪਹਿਲਾਂ ਇਹ ਜਦ ਇਹ ਪੰਚਾਇਤ ਟੋਬੇ ਦਾ ਕੰਮ ਹਜੇ ਹੋਇਆ ਨਹੀਂ ਸੀਗਾ ਅਤੇ ਸਾਡੇ ਘਰ ਨੂੰ ਤਰੇੜਾਂ ਉਦੋਂ ਦੀਆਂ ਆਈਆਂ ਹੋਈਆਂ ਨੇ। ਹੁਣ ਜਿਹੜਾ ਪੰਚਾਇਤ ਦੇ ਵਿਕਾਸ ਕਾਰਜ ਚੰਗੇ ਵਧੀਆ ਤਰੀਕੇ ਨਾਲ ਚੱਲ ਰਹੇ ਨੇ ਅਤੇ ਉਹ ਕਈ ਬੰਦਿਆਂ ਦੇ ਹਾਜ਼ਮ ਨਹੀਂ ਹੁੰਦੇ ਹੈਗੇ। ਚਲੋ ਪੰਚਾਇਤ ਦੇ ਵਿੱਚ ਨੁਮਾਇੰਦਗੀਆਂ ਹੁਣ ਸਾਰੇ ਲੋਕਾਂ ਨੂੰ ਤਾਂ ਨਹੀਂ ਮਿਲਦੀਆਂ ਹੁੰਦੀਆਂ, 5-7-10 ਬੰਦਿਆਂ ਨੂੰ ਮਿਲਦੀਆਂ ਹੁੰਦੀਆਂ, ਜਿਹਨਾਂ ਨੂੰ ਨੁਮਾਇੰਦਗੀਆਂ ਉਹ ਪੰਚਾਇਤ ਦੇ ਵਿੱਚ ਨਹੀਂ ਮਿਲੀਆਂ ਹੈਗੀਆਂ ਉਹ ਪੰਚਾਇਤ ਦੇ ਇਹੋ ਜਿਹੇ ਇਲਜ਼ਾਮ ਲਾ ਰਹੇ ਨੇ। ਇਸ ਬੇਬੇ ਅਤੇ ਹੋਰ ਪੀੜਿਤ ਪਿੰਡ ਵਾਸੀਆਂ ਨਾਲ ਜੋ ਕੁਝ ਹੋ ਰਿਹਾ ਉਹ ਵਾਕਈ ਮੰਦਭਾਗਾ ਅਤੇ ਹੈਰਾਨ ਕਰਨ ਵਾਲਾ। ਹੁਣ ਵੇਖਣਾ ਇਹ ਹੈ ਕਿ ਇਸ ਬੇਬੇ ਦੇ ਟੈਂਕੀ 'ਤੇ ਚੜ੍ਹਨ ਤੋਂ ਬਾਅਦ ਪ੍ਰਸ਼ਾਸਨ ਕੁਝ ਹਰਕਤ 'ਚ ਆ ਕੇ ਮਸਲਾ ਹੱਲ ਕਰਦਿਆਂ ਇਹਨਾਂ ਨੂੰ ਇਨਸਾਫ ਦਵਾਉਂਦਾ ਜਾਂ ਇਹਨਾਂ ਪਿੰਡ ਵਾਸੀਆਂ ਦੇ ਘਰਾਂ ਦੀਆਂ ਛੱਤਾਂ ਡਿੱਗਣ ਦਾ ਇੰਤਜ਼ਾਰ ਕਰਦਾ। ਹਕੀਕਤ ਟੀਵੀ ਪੰਜਾਬੀ ਦੇ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।